स्टूडेंट्स ਤੁਹਾਡਾ स्वागत है ਅੱਜ नवी वीडियो ਦੇ ਵਿੱਚ। ਅੱਜ ਆਪਾਂ ਸਿੱਖਣ ਜਾ ਰਹੇ ਹਾਂ ਬੇਸਿਕ ਇੰਗਲਿਸ਼, ਜਿਹਦਾ ਪਹਿਲਾ ਟੌਪਿਕ ਹੈ ਕਿ ਤੁਸੀਂ ਜਾਣੋਗੇ ਨੇ ਸੈਂਟੈਂਸ ਦੇ ਵਿੱਚ ਰੂਲ ਕੀ ਹੁੰਦੇ ਨੇ। ਸਭ ਤੋਂ ਜ਼ਰੂਰੀ ਚੀਜ਼ ਹੈ ਇਹਦੇ ਵਿੱਚ ਸਬਜੈਕਟ। ਸਬਜੈਕਟ ਮੀਨਸ ਆਈ, ਮੈਂ, ਯੂ, they, he, she, it, men and words. ਉਸ ਤੋਂ ਬਾਅਦ helping verb। helping verb ਵਿੱਚ ਆਏਗਾ is, am, was, was, were, will, shall, can, would, may, might, would, should, ought, must, etc. ਉਸ ਤੋਂ ਬਾਅਦ verb, action words like as, ask, do, sing, play, etc. Object. Last words we did in sentence. Subject means कि ਜਦੋਂ ਵੀ ਆਪਾਂ ਕੰਟੈਂਟ ਦੀ ਮੇਕਿੰਗ ਕਰਦੇ ਹਾਂ ਤਾਂ ਉਹਦੇ ਵਿੱਚ ਸਬਜੈਕਟ ਮੇਨ ਚੀਜ਼ ਹੁੰਦੀ ਹੈ। ਸਬਜੈਕਟ ਜਿਵੇਂ ਆਈ, ਵੀ, ਯੂ, ਦੇ, ਹੀ, ਸ਼ੀ, ਇਟ, ਨੇਮ, ਵਰਡਸ। ਕੋਈ ਵੀ ਸੈਂਟੈਂਸ ਬਣਾਉਂਦੇ ਆ ਉਹਦੇ ਵਿੱਚ ਇਹ ਵਰਡਸ ਤੋਂ ਸਟਾਰਟਿੰਗ ਹੁੰਦੀ ਹੈ। ਜਿਵੇਂ ਆਈ ਮੀਨਸ ਮੈਂ, ਵੀ मतलब हसी, यू मतलब ਤੁਸੀਂ। ਜਦੋਂ ਬਹੁਤ ਸਾਰੇ ਬਰਤਨ ਹੁੰਦੇ ਆ ਤਾਂ ਆਪਾਂ ਉਹਨਾਂ ਨੂੰ ਕੀ ਕਹੀਦਾ ਦੇ। ਹੀ मतलब ਉਹ ਜਦੋਂ ਆਪਾਂ ਇੱਕ ਵਾਈ ਲਈ ਯੂਜ਼ ਕਰਦੇ ਹਾਂ। ਸ਼ੀ ਹਰ, ਸ਼ੀ मतलब ਉਹਦੇ ਬਾਅਦ ਉਹਨੇ ਨੇ ਯੂਜ਼ ਕਰਦੇ ਆ ਵਰਡ। ਇਨ ਉਹ ਕਿਸੇ ਚੀਜ਼ ਲਈ ਜਾਂ ਕਿਸੇ ਐਨੀਮਲ ਦੇ ਲਈ ਯੂਜ਼ ਕਰਦਾ ਹੈ। ਮੇਨਿੰਗ ਵਰਡਸ ਜਿਵੇਂ ਇੱਥੇ ਇਹਨੇ ਵਰਡ ਨਾਲ ਯੂਜ਼ ਕਰਕੇ ਆਪਾਂ ਨੇਮਿੰਗ ਵਰਡ ਯੂਜ਼ ਕਰਦੇ ਹਾਂ। ਜਿਵੇਂ ਰਾਮ, ਸ਼ਾਮ, ਸੀਤਾ, ਮੋਹਨ, ਐਸਾ ਕਿਸੇ ਨਾਮ ਯੂਜ਼ ਕਰਦਾ ਤਾਂ ਉਹਨੂੰ ਕਹਾਂਗੇ ਆਪਾਂ ਨੇਮਿੰਗ ਵਰਡ। ਜਿਵੇਂ ਮੈਂ ਹੁਣ ਸੈਂਟੈਂਸ ਬਣਾ ਰਹੀ ਹਾਂ ਉਹ ਇਟ ਅਧਿਆਪਕ ਹਨ ਤਾਂ ਮੈਂ ਹੋਈ ਆਈ। ਅਸੀਂ ईमानदार हाँ असी नहीं। इस तरह ही तुसी एक ਉਹਨੇ ਕਟਿੰਗ ਬੋਲ ਕੀ ਸਰ ਤੁਸੀਂ ਇੱਕ ਚਲਾਕ ਵਿਅਕਤੀ ਹੋ। ਤੁਸੀਂ ਦੇ ਇੰਗਲਿਸ਼ ਉਰੇ ਯੂ ਹੋ ਦੇ ਉਹ ਬਹੁਤ ਮਿਹਨਤੀ ਹਨ। ਹੁਣ ਆਪਾਂ ਬਹੁਤ ਸਾਰੇ ਪਰਸਨ ਬਾਰੇ ਗੱਲ ਕੀਤੀ ਹੈ ਤਾਂ ਆਪਾਂ ਉਹਦੇ ਦੇ ਵਰਡ ਯੂਜ਼ ਕਰਾਂਗੇ। ਉਹ ਬਹੁਤ ਸ਼ਰਾਰਤੀ ਹੈ। ਉਹ ਆਪਾਂ ਉਹਨੂੰ ਬਹਿ ਰਹੇ ਹਾਂ ਤਾਂ ਉਹਦੇ ਮੀਨ ਹੀ ਇਜ਼ ਵੈਰੀ ਨੋਟੀ। ਸ਼ੀ ਇੱਕ ਲੜਕੀ ਨੇ ਯੂਜ਼ ਕਰਦਾ ਹੈ ਜਿਵੇਂ ਸ਼ੀ ਉਹ ਬਹੁਤ ਸੁਸਤ ਹੈ ਤਾਂ ਸ਼ੀ ਇਜ਼ ਵੈਰੀ ਲੇਜ਼ੀ। ਇਟ यानी कि जिन्हें आप डॉग ਲਈ यूज कर दें मीट खाता है, ठीक है। इट इज
मीट नेमिंग वर्ड जिवें मोहन खेड़दा है, मोहन प्लेज, सीता नचदी है, सीता डांस,